ਇਹਦੇ ਵਿੱਚ ਆਪਣਾ ਵੰਡ ਤੋਂ ਪਹਿਲਾਂ ਪੰਜਾਬ ਦਾ ਨਕਸ਼ਾ, ਉਹਦੇ 'ਚ ਹਰ ਇੱਕ ਜ਼ਿਲ੍ਹੇ ਦੇ ਨਾਮ ਲਿਖੇ ਗਏ ਆ। ਆਪਣੀ ਪੰਜਾਬੀ ਮਾਂ ਬੋਲੀ ਦੇ 35 ਅੱਖਰ ਬਣਾਏ ਗਏ ਆ ਜੀ। ਇਹਨੂੰ ਤਕਰੀਬਨ ਜੀ 5 ਤੋਂ 7 ਸਾਲ ਲੱਗ ਗਏ ਮੈਨੂੰ ਤਿਆਰ ਕਰਦੀ ਨੂੰ। ਔਰ ਇਹਦੀ ਡਿਜ਼ਾਈਨਿੰਗ ਦੇ ਵਿੱਚ ਕਿੱਥੇ ਕੀ ਹੋਣਾ ਚਾਹੀਦਾ ਇਹਦੇ ਵਿੱਚ ਮੇਰੀ ਹੈਲਪ ਮੇਰੇ ਹਸਬੈਂਡ ਨੇ ਕੀਤੀ। ਅਸੀਂ ਇਹਨੂੰ ਲਿਮਕਾ ਬੁੱਕ ਆਫ ਰਿਕਾਰਡ ਵਾਸਤੇ ਅਪਲਾਈ ਕੀਤਾ ਹੋਇਆ, ਇੰਡੀਆ ਬੁੱਕ ਆਫ ਰਿਕਾਰਡ ਵਾਸਤੇ ਕੀਤਾ ਹੋਇਆ ਜੀ, ਇੰਟਰਨੈਸ਼ਨਲ ਵਰਲਡ ਰਿਕਾਰਡਸ ਵਾਸਤੇ ਕੀਤਾ ਹੋਇਆ ਜੀ। ਇਹ ਫੁਲਕਾਰੀ ਦੀ ਜਿਹੜੀ ਲੰਬਾਈ ਹੈ ਜੀ 1180 ਸੈਂਟੀਮੀਟਰ ਲੰਬੀ ਹੈ ਜੀ, ਇਹ 143 ਸੈਂਟੀਮੀਟਰ ਚੌੜੀ ਹੈ, 4 ਕਿਲੋ 960 ਗ੍ਰਾਮ ਇਹਦਾ ਭਾਰ ਹੈ ਜੀ। ਇਹਦੇ ਵਿੱਚ ਆਪਣਾ ਵੰਡ ਤੋਂ ਪਹਿਲਾਂ ਦਾ 1947 ਤੋਂ ਪਹਿਲਾਂ ਦਾ ਪੰਜਾਬ ਆ, ਪੰਜਾਬ ਦਾ ਨਕਸ਼ਾ, ਉਹਦੇ 'ਚ ਹਰ ਇੱਕ ਜ਼ਿਲ੍ਹੇ ਦੇ ਨਾਮ ਲਿਖੇ ਗਏ ਆ। ਆਪਣੀ ਪੰਜਾਬੀ ਮਾਂ ਬੋਲੀ ਦੇ 35 ਅੱਖਰ ਬਣਾਏ ਗਏ ਆ ਜੀ। ਆਪਣੀਆਂ ਵਿਰਾਸਤੀ ਆਕ੍ਰਿਤੀਆਂ ਜਿਵੇਂ ਭੰਗੜਾ ਪਾਉਂਦਾ ਹੋਇਆ ਗੱਭਰੂ, ਕਿੱਕਲੀ ਪਾਉਂਦੀਆਂ ਮੁਟਿਆਰਾਂ, ਢੋਲ, ਪੰਜਾਬ ਦੀ ਸ਼ਾਨ ਗੱਡਾ, ਇਹੋ ਜਿਹੀਆਂ ਆਕ੍ਰਿਤੀਆਂ ਬਣਾਈਆਂ ਗਈਆਂ। ਅਤੇ ਫੁਲਕਾਰੀ ਦੇ ਟਾਂਕੇ ਵਿੱਚ ਫੁਲਕਾਰੀ ਦੇ ਫੁੱਲ ਪਾਏ ਗਏ ਆ। ਕਿੰਨਾ ਸਮਾਂ ਲੱਗ ਕੇ ਤਿਆਰ ਕਰ ਲਈ ਇਹਨੂੰ? ਤਕਰੀਬਨ ਜੀ 5 ਤੋਂ 7 ਸਾਲ ਲੱਗ ਗਏ ਮੈਨੂੰ ਤਿਆਰ ਕਰਦੀ ਨੂੰ। ਉਹਦਾ ਕਾਰਨ ਇਹ ਹੈ ਕਿ ਪਹਿਲਾਂ ਤਾਂ ਸਾਨੂੰ ਖੱਦਰ ਨਹੀਂ ਮਿਲਦਾ ਸੀ ਜੀ, ਅੱਜ ਕੱਲ੍ਹ ਖੱਦਰ ਅਲੋਪ ਹੋ ਰਿਹਾ। ਖੱਦਰ ਲੱਭਿਆ ਫਿਰ ਇਹਨੂੰ ਕੋਈ ਰੰਗ ਕੇ ਨਹੀਂ ਦਿੰਦਾ ਸੀ ਜੀ, ਇਹਨੂੰ ਫਿਰ ਰੰਗਿਆ ਵੀ ਅਸੀਂ ਆਪ। ਫਿਰ ਇਹਦੇ ਧਾਗੇ ਨਹੀਂ ਮਿਲਦੇ ਸੀ ਇਸ ਕਢਾਈ ਨੂੰ ਕਰਨ ਵਾਸਤੇ, ਪੱਟ ਦਾ ਧਾਗਾ ਚਾਹੀਦਾ ਹੁੰਦਾ ਜੀ, ਉਹ ਸਾਨੂੰ ਧਾਗੇ ਨਹੀਂ ਮਿਲਦੇ ਸੀ। ਫਿਰ ਅਸੀਂ ਧਾਗੇ ਲੱਭੇ, ਧਾਗੇ ਲੱਭਣ ਤੋਂ ਬਾਅਦ ਫਿਰ ਅਸੀਂ ਇਸ 'ਤੇ ਕੰਮ ਕੀਤਾ ਜੀ। ਕਿੰਨੇ ਜਣਿਆਂ ਨੇ ਤਿਆਰ ਕੀਤਾ ਜੀ? ਇਹ ਮੈਂ ਇਕੱਲੀ ਨੇ ਤਿਆਰ ਕੀਤਾ ਜੀ, ਕਢਾਈ ਇਹ ਤਾਂ ਇਕੱਲੀ ਨੇ ਕੀਤੀ ਹੈ। ਔਰ ਇਹਦੀ ਡਿਜ਼ਾਈਨਿੰਗ ਦੇ ਵਿੱਚ ਕਿੱਥੇ ਕੀ ਹੋਣਾ ਚਾਹੀਦਾ ਇਹਦੇ ਵਿੱਚ ਮੇਰੀ ਹੈਲਪ ਮੇਰੇ ਹਸਬੈਂਡ ਨੇ ਕੀਤੀ। ਤੁਸੀਂ ਕਿਹਾ ਪੰਜਾਬ ਬਣਨ ਤੋਂ ਪਹਿਲਾਂ ਦਾ ਪੰਜਾਬ ਦਾ ਨਕਸ਼ਾ, ਕਿਹੜੇ ਕਿਹੜੇ ਸ਼ਹਿਰ ਦੇ ਨਾਂ 'ਚ ਲਿਖੇ ਤੇ? ਇਹਦੇ ਵਿੱਚ ਜਿਵੇਂ ਪਾਕਿਸਤਾਨ ਦੇ ਵਿੱਚ ਕੁਛ ਜ਼ਿਲ੍ਹੇ ਚਲੇ ਗਏ, ਰਾਵਲਪਿੰਡੀ ਹੋ ਗਿਆ, ਗੁਜਰਾਂਵਾਲਾ ਹੋ ਗਿਆ, ਸਿਆਲਕੋਟ ਹੋ ਗਿਆ, ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਜਲੰਧਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਲੁਧਿਆਣਾ, ਫਿਰੋਜ਼ਪੁਰ, ਹਰਿਆਣਾ, ਸਾਰੇ ਦੇ ਇਹਦੇ 'ਚ ਕਾਂਗੜਾ ਜ਼ਿਲ੍ਹਾ ਆ ਗਿਆ, ਜਿਸ ਤਰ੍ਹਾਂ ਜੰਮੂ ਆ ਗਿਆ, ਉਹ ਸਾਰੇ ਜ਼ਿਲ੍ਹੇ ਦੇ ਵਿੱਚ ਲਿਖੇ ਗਏ ਆ ਜੀ। ਏਮ ਕੀ ਸੋਚਿਆ ਜੀ ਪੰਜਾਬ ਫੁਲਕਾਰੀ ਹੈ ਪੰਜਾਬ ਦੀ? ਇਹ ਪੰਜਾਬ ਦਾ ਇੱਕ ਮਾਨਮੱਤਾ, ਇਹ ਮਾਨਮੱਤੀ ਫੁਲਕਾਰੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ, ਪੰਜਾਬ ਦੀ ਸ਼ਾਨ ਆ ਇਹ। ਅਤੇ ਲਹਿੰਦੇ ਅਤੇ ਚੜ੍ਹਦਾ ਪੰਜਾਬ ਦੋਨਾਂ ਦਾ ਅਸੀਂ ਇਕੱਠਾ ਇਹਦਾ ਨਕਸ਼ਾ ਬਣਾ ਕੇ ਇਹਦੇ ਵਿੱਚ ਇਹਨੂੰ ਪੰਜਾਬ ਨੂੰ ਸਮਰਪਿਤ ਕੀਤਾ ਗਿਆ ਜੀ। ਅਸੀਂ ਜਿੱਥੋਂ ਤੱਕ ਸਰਚ ਕੀਤੀ ਹੈ ਸਾਨੂੰ ਕੋਈ ਮਿਲਿਆ ਨਹੀਂ ਇਸ ਤਰ੍ਹਾਂ ਦਾ ਵੀ ਕਿਸੇ ਨੇ ਕੋਈ ਬਣਾਈ ਹੋਵੇ ਇਸ ਤਰ੍ਹਾਂ ਦੀ ਫੁਲਕਾਰੀ, ਕਿਸੇ ਵੀ ਸਾਈਜ਼ 'ਚ ਬਣਾਈ ਹੋਵੇ ਕੋਈ ਨਹੀਂ ਮਿਲੀ ਸਾਨੂੰ ਜੀ ਇਹਦੇ 'ਚ। ਰਿਕਾਰਡ ਵਾਸਤੇ ਵੀ ਅਪਲਾਈ ਕੀਤਾ? ਹਾਂਜੀ, ਅਸੀਂ ਰਿਕਾਰਡ ਵਾਸਤੇ ਅਪਲਾਈ ਕੀਤਾ ਹੋਇਆ ਇਹਨਾਂ ਨੂੰ। ਅਸੀਂ ਇਹਨੂੰ ਲਿਮਕਾ ਬੁੱਕ ਆਫ ਰਿਕਾਰਡ ਵਾਸਤੇ ਅਪਲਾਈ ਕੀਤਾ ਹੋਇਆ, ਇੰਡੀਆ ਬੁੱਕ ਆਫ ਰਿਕਾਰਡ ਵਾਸਤੇ ਕੀਤਾ ਹੋਇਆ ਜੀ, ਇੰਟਰਨੈਸ਼ਨਲ ਵਰਲਡ ਰਿਕਾਰਡਸ ਵਾਸਤੇ ਕੀਤਾ ਹੋਇਆ ਜੀ। ਤੁਹਾਡੇ ਘਰ 'ਚ ਪਹਿਲੇ ਰਿਕਾਰਡ ਬਣੇ ਕੋਈ? ਹਾਂਜੀ, ਸਾਡੇ ਘਰ ਦੇ 4 ਮੈਂਬਰ ਆ ਜੀ, 3 ਜਣਿਆਂ ਦੇ ਬਣੇ ਹੋਏ ਸੀਗੇ, 1 ਰਿਕਾਰਡ ਰਹਿੰਦਾ ਸੀਗਾ, ਉਹ ਅੱਜ ਬਣ ਜਾ ਰਿਹਾ, ਪੂਰੀ ਦੀ ਪੂਰੀ ਫੈਮਿਲੀ ਰਿਕਾਰਡ ਹੋਲਡਰ। ਇਹ ਸਿਲਾਈ ਕਢਾਈ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੋਈ ਹੈ ਜੀ, ਅਤੇ ਮੈਂ ਸੋਚਿਆ ਸੀ, ਇਹਨਾਂ ਨੇ ਫਿਰ ਮੈਨੂੰ ਸੁਜੈਸਟ ਕੀਤਾ ਮੇਰੇ ਹਸਬੈਂਡ ਨੇ ਕਿ ਤੁਸੀਂ ਆਪਣੇ ਹੀ ਕਲਾ ਦੇ ਅਕੋਰਡਿੰਗ ਕੋਈ ਚੀਜ਼ ਬਣਾਓ। ਕਿੰਨੇ ਰੰਗ ਯੂਜ਼ ਕੀਤੇ ਹੋਏ? ਰੰਗ ਤਾਂ ਇਹਦੇ 'ਚ ਮੇਰੇ ਖਿਆਲ ਹੋ ਗਏ ਹੋਣੇ ਆ, 10 ਤੋਂ 12 ਰੰਗ ਹੋਣਗੇ ਜਿਹਦੇ 'ਚ। ਕੋਮਲ ਨੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇੰਨਾ ਸ਼ਾਨਾ ਮੰਦਾ ਕੰਮ ਕੀਤਾ। ਇਹ ਪੂਰੀ ਫੈਮਿਲੀ, ਇਹਨਾਂ ਦੇ 2 ਬੱਚੇ ਨੇ ਅਤੇ 2 ਜਣੇ ਇਹ ਆਪ, ਇਹ ਚਾਰੋਂ ਦਾ ਚਾਰੋਂ ਰਿਕਾਰਡ ਹੋਲਡਰ ਨੇ। ਅੱਜ ਜਿਹੜਾ ਰਿਕਾਰਡ ਇਹਨਾਂ ਨੇ ਬਣਾਇਆ ਉਹ ਹੈ ਕਿ ਸਭ ਤੋਂ ਵੱਡੀ ਫੁਲਕਾਰੀ ਜਿਹੜੀ ਹੈ, ਇਹ ਫੁਲਕਾਰੀ ਦਾ ਕਦਰ ਇਹਨਾਂ ਨੇ ਆਪ ਰੰਗਾਇਆ ਅਤੇ ਉਸ ਤੋਂ ਬਾਅਦ ਆਪ ਇਹਦੇ 'ਤੇ ਡਿਜ਼ਾਈਨ ਕੀਤਾ ਕਿ ਕਿੱਥੇ ਕੀ ਹੋਣਾ। ਫਿਰ ਪੰਜਾਬ ਨਾਲ ਸੰਬੰਧਿਤ, ਗੁਰਮੁਖੀ ਨਾਲ ਸੰਬੰਧਿਤ ਅਤੇ ਪੰਜਾਬੀਅਤ ਨਾਲ ਸੰਬੰਧਿਤ ਜਿੰਨੇ ਪੁਰਾਤਨ ਚਿੰਨ੍ਹ ਹੋ ਸਕਦੇ ਆ ਉਹ ਇਹਦੇ ਉੱਤੇ ਉਕਰੇ ਗਏ ਨੇ, ਇਹਨਾਂ ਨੇ ਕਢਾਈ ਕੀਤੀ ਹੈ। ਔਰ ਇਹਨਾਂ ਦੇ ਦੱਸਣ ਮੁਤਾਬਕ ਕਿ
ਫੁਲਕਾਰੀ ਦੀ ਕਢਾਈ ਦੇ ਵਿੱਚ 7 ਪ੍ਰਕਾਰ ਦੇ ਟਾਂਕੇ ਹੁੰਦੇ ਨੇ ਅਤੇ ਇਸ ਫੁਲਕਾਰੀ ਦੇ ਉੱਤੇ ਉਹ 7 ਲਾਏ ਹੋਏ ਨੇ। ਜੇ ਮੇਰੇ ਪਿੱਛੇ ਤੁਸੀਂ ਦੇਖੋਗੇ ਤਾਂ ਪੰਜਾਬ ਦਾ ਨਕਸ਼ਾ, ਜਿਹੜੇ 1947 ਵੇਲੇ ਦੇ ਸਾਰੇ ਜ਼ਿਲ੍ਹੇ ਸੀਗੇ ਅਣਵੰਡੇ ਪੰਜਾਬ ਦੇ, ਉਹ ਵੀ ਸਾਰੇ ਇਹਦੇ ਉੱਤੇ ਦਿਖਾਏ ਗਏ ਨੇ। ਅਤੇ ਇਹ ਇਹਨਾਂ ਦਾ ਰਿਕਾਰਡ ਬਣ ਗਿਆ ਕਿ ਇਹ ਸਭ ਤੋਂ ਲੰਮੀ ਵੱਡੀ ਫੁਲਕਾਰੀ ਹੈ। ਅਤੇ ਇੱਕ ਰਿਕਾਰਡ ਇਹਨਾਂ ਦਾ ਹੋਰ ਹੋ ਗਿਆ ਕਿ ਇੱਕੋ ਪਰਿਵਾਰ ਦੇ 4 ਜੀਆਂ ਦਾ ਵੀ ਰਿਕਾਰਡ ਅੱਜ ਇਹਨਾਂ ਦੇ ਨਾਮ। ਬਹੁਤ ਵਧੀਆ।